بسم اللہ الرحمن الرحیم صبح دا ٹائم میرے پوتے نماز پڑھتے پئے ہیں قرآن پاک پڑھتے پئے ہیں ابا جی بھی ادھر قرآن پاک پڑھتے پئے ہیں ماشاء اللہ پیلے ہو گئے کہ سنو ایک کو جے ہے نا ایک کو جے تک چھوٹے پوتے ہیں چھوٹے پوتے ہیں ہاں جی ਕਿੰਨੇ ਦਿਨ ਖਰੇ ਲੱਗ ਗਏ ਨਾ ਤਾਂ ਹਾਂ ਪਰਸੋਂ ਚੌਥੇ ਦੋ ਦਿਨ ਉੱਤੇ ਹੋ ਲੱਗੇ ਨਾ ਤਾਈਆਂ ਫਿਰ ਇੱਕੋ ਜੇ ਹੈ ਨਾ ਪੀਲੇ ਮਾਸ਼ਾਅੱਲਾ ਇਹਦਾ ਇਸ਼ਾਰਾ ਨਾਲ ਹੀ ਪੱਕਦੇ ਖੁਸ਼ਬੂ ਦੇ ਕਿੱਦਾਂ ਆਉਂਦੀ ਖੁਸ਼ਬੂ ਮਾਸ਼ਾਅੱਲਾ ਦੂਰੋਂ ਅੱਬਾ ਜੀ ਵਾਸਤੇ ਪੇਟੀ ਲਾਈ ਸੀ ਸਪੈਸ਼ਲ ਛੋਟੇ ਅੰਬਾਂ ਦੀ ਅੱਬਾ ਜੀ ਅੱਜ ਜਾ ਰਹੇ ਨੇ ਵਾਪਸੀ ਅਸੀਂ ਤਾਂ ਕਿਹਾ ਸੀ ਅੱਬਾ ਜੀ ਰਹੋ ਜਾਂ ਗਰਮੀ ਰਹੋ ਇੱਥੇ ਤਾਂ ਅੱਬਾ ਜੀ ਕਹਿੰਦੇ ਨਹੀਂ ਫਿਰ ਤੁਹਾਨੂੰ ਫਿਰ ਆ ਜਾਊ ਅਤੇ ਹਾਂਜੀ ਅਤੇ ਅੱਬਾ ਜੀ ਜਾ ਰਹੇ ਨੇ ਅੱਜ ਵਾਪਸੀ ਅਤੇ ਮੈਂ ਅੱਬਾ ਜੀ ਦੇ ਕੱਪੜੇ ਇਸਤਰੀ ਕਰਦੀ ਪਈ ਹਾਂ ਕੱਪੜੇ ਇਸਤਰੀ ਕਰਕੇ ਪੈਕ ਕਰਦੀ ਹਾਂ ਅਤੇ ਉੱਧਰ ਫਿਰ ਹਾਂਜੀ ਪਾਪਾ ਅੰਬ ਪਾਉਂਦੇ ਪਏ ਅੱਬਾ ਜੀ ਲਈ ਉੱਥੇ ਅਖਬਾਰ ਲਾ ਕੇ ਸਹੀ ਤਰ੍ਹਾਂ ਰੱਸੀ ਨਾਲ ਬੰਨ੍ਹ ਦੇਣਗੇ ਕਿਉਂਕਿ ਰਾਸਤੇ 'ਚ ਖਰਾਬ ਨਾ ਹੋਣ ਹਾਂਜੀ ਕੀ ਲਾ ਛੁਰੀ ਛੁਰੀ ਉਹ ਟੋਕਰੀ 'ਚ ਪਈ ਹੋਣੀ ਪਤਾ ਹਾਂਜੀ ਥੋੜਾ ਕਿਹਾ ਵਾ ਕਿ ਦਾਦੇ ਬੂ ਨੂੰ ਅਸੀਂ ਕਿਹਾ ਰਹੋ ਤੇ ਤੂੰ ਕਹਿ ਕੇ ਵੇਖ ਲਾ ਤੇਰੇ ਕਹਿੰਦਾ ਮੰਨ ਲੈਣ ਤੇ ਇਹਨਾਂ ਤੇ ਆਖਿਆ ਸੀ ਦਾਦੇ ਬੂ ਨੂੰ ਨਾਸ਼ਤਾ ਮੈਂ ਤਿਆਰ ਕਰ ਲਿਆ ਅੱਬਾ ਜੀ ਨੇ ਨਾਸ਼ਤਾ ਦਿੱਤਾ ਨਾਸ਼ਤਾ ਕਰਦੇ ਪਏ ਆ ਇੱਧਰ ਬੱਚਿਆਂ ਨੂੰ ਇੱਥੇ ਕੋਲ ਹੀ ਬਿਠਾਇਆ ਸੀ ਮੈਂ ਤੁਸੀਂ ਫਟਾਫਟ ਖਾ ਲਓ ਰੋਟੀ ਫਿਰ ਟਿਊਸ਼ਨ ਜਾਣਾ ਚਾਚੀ ਕੱਲ੍ਹ ਇਹਨੇ ਛੁੱਟੀ ਕੀਤੀ ਸੀ ਸਵਾਰ ਛੁੱਟੀ ਕਰਨੀ ਆਪਾਂ ਅੱਜ ਆਪਾਂ ਛੁੱਟੀ ਕਰਨੀ ਅੱਜ ਆਪਾਂ ਪਿਛਲੇ ਟਾਈਮ ਜਾ ਕੇ ਕੁਰਾਨ ਪਾਕ ਦਾ ਪੜ੍ਹਾਂਗੇ ਨਾ ਸ਼ਬਦ ਅਤੇ ਕੱਲ੍ਹ ਨੂੰ ਫਿਰ ਸੁਬਹਾ ਸਕੂਲ ਦਾ ਅੱਜ ਨਹਾ ਕੇ ਨਾ ਗਰਮੀ ਬਹੁਤ ਠੀਕ ਹੈ ਨਾ ਗਰਮੀ ਘੱਟ ਗਈ ਪੁੱਤਰ ਕੋਈ ਹਾੜ ਲੰਘ ਗਿਆ ਸਮਝੋ ਦੋ ਤਿੰਨ ਦਿਨ ਰਹਿ ਗਿਆ ਸੌਣ ਭੱਜ ਲੈਂਦੀ ਜਿਹੜੇ ਹਾਲਾਤ ਦੱਸਦੇ ਨੇ ਬਾਰਿਸ਼ਾਂ ਦੇ ਸਲਾਬ ਸਲਾਬ ਹਰ ਪਾਸੇ ਸਲਾਬ ਹੈ ਹੁਣ ਮੈਂ ਇੱਕ ਵੀਡੀਓ ਤੇ ਵੇਖਦਾ ਸਾਂ ਉਹ ਤੇ ਦੱਸਦੇ ਸਨ ਇੰਡੀਆ ਨੇ ਪਾਣੀ ਛੱਡ ਦਿੱਤਾ ਪਿੱਛੇ ਬਾਰਿਸ਼ਾਂ ਵੀ ਆਈਆਂ
لا دسپور تے فرحان دے پاپا بچیاں نوں اوتھے لا کے ٹیوشن جانا انہاں نے انہاں نوں لا کے تے پھر بجے نوں چھڈ کے اون گے بچیاں نوں چھڈ آیا فرحان دے پاپا تے ہن ابا جی نوں چھڈن چلے ٹائم ہی ہون والا ہونا ہنا مرغیاں بھائی اسلم کیا پھیلیاں پہ فرحان علی انہیں کہنا سی ماما جی آپ نے مرغیاں رکھی ہیں میں کہا کوئی جگہ بناؤں گی تو پھر آپ میں رکھ لواں گے ہاں جی دوپہر کا کھانا کھا کے تھوڑی دیر آرام کیا فرحان دے پاپا جاگ گیا تے ਕਹਿੰਦੇ ਸੀ ਅੰਬ ਖਾ ਲਈਏ ਇੱਕ ਦਫ਼ਾ ਅੱਗੇ ਅੱਬਾ ਜੀ ਹੁੰਦੇ ਸੀ ਨਾ ਇੱਥੇ ਹਾਂ ਫੈਨਾ ਪਾਈਆਂ ਨੇ ਤੇ ਪਹਿਲੇ ਦਿਨ ਹੀ ਦਿੱਤੀ ਸੀ ਜਿੱਦਣ ਪਹਿਲੀ ਪੇਟੀ ਪਾਈ ਸੀ ਉਦਣ ਹੀ ਅਤੇ ਉਹ ਅੱਬਾ ਜੀ ਇੱਥੇ ਹੁੰਦੇ ਸੀ ਨਾ ਅਤੇ ਉਹ ਟਾਈਮ ਨਾਲ ਹੀ 11-12 ਵਜੇ ਆਖਣਾ ਜੂਸ ਬਣਾ ਲਈਏ ਅਤੇ ਹੁਣ ਹਾਂਜੀ ਹਾਂਜੀ ਇੱਦਾਂ ਅੱਬਾ ਜੀ ਨੇ ਕਹਿਣਾ ਨਹੀਂ ਇੱਦਾਂ ਗਰਮੀ ਕਰਦੇ ਆ ਬੱਚਿਆਂ ਨੂੰ ਨਹੀਂ ਇੱਦਾਂ ਨਾ ਦਇਆ ਕਰੋ ਅਤੇ ਅੱਜ ਅੱਬਾ ਜੀ ਚੱਲ ਗਏ ਅੱਲਾਹ ਤਾਲਾ ਖੈਰ ਕਰੀਏ ਤਾਂ ਰੱਖੇ ਅਤੇ ਇਸ ਕਰਕੇ ਅਸੀਂ ਦੁਪਹਿਰ ਦਾ ਖਾਣਾ ਖਾ ਕੇ ਚੁੱਪ ਕਰਕੇ ਸੌਂ ਗਏ ਆ ਦੇਖੋ ਬੱਚੇ ਹਜੇ ਵੀ ਸੁੱਤੇ ਪਏ ਜਾਗੇ ਨੇ ਰਾਮ ਦੇ ਪਾਪਾ ਹੁਣੇ ਉੱਠੇ ਸੀ ਅਤੇ ਕਹਿੰਦੇ ਸੀ ਹੁਣ ਉੱਦਾਂ ਹੀ ਅੰਬ ਲੈ ਚੱਲ ਉੱਦਾਂ ਹੀ ਖਾ ਲੈਂਦੇ ਹਾਂ ਆ ਜਾ ਮੰਮਾ ਮੰਮੀ ਠੀਕ ਅੱਛਾ ਬੜਾ ਮਜ਼ਾ ਥੋੜ੍ਹੀ ਦੇਰ ਖੇਡਦੇ ਰਹੇ ਅਤੇ ਹੁਣ ਦੇਖੋ ਪੁੱਠੇ ਹੋ ਕੇ ਤਾਂ ਡਿੱਗੇ ਆ ਕੂਲਰ ਤਾਂ ਨਹੀਂ ਚੱਲਦਾ ਅੰਦਰ ਆਵਾਜ਼ ਆਉਂਦੀ ਹੈ ਕੂਲਰ ਚੱਲਦਾ ਤਾਂ ਨਹੀਂ ਵੱਡਾ ਤਾਂ ਨਹੀਂ ਆਇਆ ਨਹੀਂ ਛੋਟਾ ਨਿੱਕਾ ਚੱਲਦਾ ਪਿਆ ਪਲੇਟ ਵਾਲਾ ਚਲੋ ਠੀਕ ਆ ਮਾਸ਼ਾ ਅੱਲਾ ਮਾਸ਼ਾ ਅੱਲਾ ਬਿਸਮਿਲਲਾਹਿ ਰਹਿਮਾਨ ਰਹੀਮ